inside. पिछले दिनों होशपोर्ट So I congratulate all of you and thank you all of you for participating and putting in hard work for this project. Thank you so much. Distribute if you have passed to the concerned person for meeting people. Thank you. शुरू कर दें अते जब ये कोई टिप्पणी साला ते ये डे कोई एडी हम पूरा साड़ी सरकार ने भी कानून बना दिता है पते कोई भी व्यक्ति जो बाजार देखने में चाहे कि बाजार में मास्टर वाला एक कस्टमाइज गारंटी से भी होशियर पर पॉइंट एंड प्रेसिडेंट ऑफ द ग्लोबल ह्यूमन सर्विस ऑडिट पटियाला एनटीओ एनजीओ खालसा पटियाला एंड रेस्ट ऑफ द ड्यूशियल ऑफिसर्स डीसी मिस्टर संदीप सूरज सेंट्रल पटियाला ਦੇ ਮਾਸਕ ਮੰਡੇ ਗਏ ਕਿੰਨੇ ਕ ਮਾਸਕ ਮੰਡੇ ਗਏ ਔਰ ਕਿੰਨਾਂ ਨੂੰ ਦਿੱਤੇ ਗਏ ਨੇ ਸਾਰੇ ਮਾਸਕ ਇਹ ਤਕਰੀਬਨ 4000 ਮਾਸਕ ਅਸੀਂ ਅੱਜ ਤਕਸੀਮ ਕੀਤੇ ਹਨ ਜਿਹੜੇ ਕਿ ਪਟਿਆਲੇ ਦੇ ਵਿੱਚ ਗਰੀਬ ਏਰੀਆ ਹੈਗਾ ਜਿੱਥੇ ਕਿ ਗਰੀਬ ਲੋਕ ਰਹਿੰਦੇ ਹਨ ਮੁਸਲਿਮ ਕਲੋਨੀ ਲਾਹੌਰੀ ਗੇਟ ਰਾਜਸਥਾਨ ਝੁੰਗੀਆਂ ਰਾਮਨਗਰ ਕਲੋਨੀ ਦਾਰੂ ਕੁਟਿਆ ਬਾਬਾ ਜੀਵਨ ਸਿੰਘ ਨਗਰ ਰੰਗੇਸ਼ਾ ਕਲੋਨੀ ਲੱਕੜ ਮੰਡੀ ਰਾਜ ਕਲੋਨੀ ਇਹ ਕਿਹੜੇ ਪਰਿਵਾਰ ਨੇ ਜਿਹੜੇ ਮਾਸਕ ਮਿਲ ਨਹੀਂ ਲੈ ਸਕਦੇ ਉਹਨਾਂ ਨੂੰ ਹਾਂ ਜਿਹੜੇ ਗਰੀਬ ਲੋਕ ਹੈ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਗਰੀਬ ਲੋਕਾਂ ਨੂੰ ਪਹਿਲਾਂ ਵੀ ਹੁਣ ਕਾਫੀ ਡਿਫੀਕਲਟੀ ਆ ਰਹੀ ਹੈ ਕਿਉਂਕਿ ਇੰਪਲਾਇਮੈਂਟ ਦੀ ਦਿੱਕਤ ਹੈ ਇਕਨੋਮੀ ਡਾਊਨ ਹੈ ਇਸ ਕਰਕੇ ਉਹਨਾਂ ਲਈ ਮਾਸਕ ਖਰੀਦਣਾ ਇੱਕ ਹੋਰ ਐਡੀਸ਼ਨਲ ਬਰਡਨ ਹੈ ਅਤੇ ਉਹਨਾਂ ਲਈ ਮਾਸਕ ਖਰੀਦਣਾ ਬੜਾ ਮੁਸ਼ਕਲ ਹੋ ਜਾਂਦਾ ਹੈ ਇਸ ਲਈ ਅਸੀਂ ਉਹਨਾਂ ਨੂੰ ਮਾਸਕ ਜਿਹੜੀ ਵੀਡੀਓ ਕਾਲ ਕੀਤੀ ਉਹਦੇ 'ਚ ਕਿ ਜੇਲ੍ਹ 'ਚ ਸਾਰੇ ਮਾਸਕ ਤਿਆਰ ਕੀਤੇ ਗਏ ਕਹਿੰਦੇ ਇਹ ਮਾਸਕ ਸਾਰੇ ਸੈਂਟਰਲ ਪਟਿਆਲਾ ਅਤੇ ਨਿਊਟ੍ਰੀਸ਼ਨਲ ਨਾਭਾ ਦੇ ਜਿਹੜੇ ਕੈਦੀ ਹਨ ਉਹਨਾਂ ਵੱਲੋਂ ਤਿਆਰ ਕੀਤੇ ਗਏ ਕਿ ਹੁਣ ਜਿਹੜੇ ਕੈਦੀਆਂ ਨੂੰ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਜਿਹੜੇ ਹੋਰ ਕੈਦੀ ਨਾਲ ਜੁੜ ਰਹੇ ਨੇ ਮਾਸਕ ਨਾਲ ਅਟੈਚ ਹੋ ਰਹੇ ਨੇ ਮਾਸਕ ਬਣਾਉਣ 'ਚ ਇਹ ਉਹਨਾਂ ਕੈਦੀਆਂ ਨੇ ਜਿਨ੍ਹਾਂ ਨੇ ਮਾਸਕ ਬਣਾਏ ਹਨ ਬੜਾ ਹੀ ਅੱਛਾ ਕੰਮ ਕੀਤਾ ਹੈ ਆਮ ਤੌਰ 'ਤੇ ਕਿਸੇ ਵੀ ਵਿਅਕਤੀ ਲਈ ਜੇਲ੍ਹ ਵਿੱਚ ਜੋ ਸਮਾਂ ਹੁੰਦਾ ਹੈ ਉਹ ਮੰਦਭਾਗਾ ਸਮਾਂ ਗਿਣਿਆ ਜਾਂਦਾ ਹੈ ਬਟ ਉਹਨਾਂ ਨੇ ਇਸ ਸਮੇਂ ਦੌਰਾਨ ਵੀ ਇਹ ਬਹੁਤ ਅੱਛਾ ਕੰਮ ਕੀਤਾ ਹੈ ਅਤੇ ਉਹਨਾਂ ਨੇ ਸੁਸਾਇਟੀ ਲਈ ਕੰਟਰੀਬਿਊਟ ਕੀਤਾ ਹੈ ਮਾਸਕ ਬਣਾ ਕੇ ਅਤੇ ਮਾਨਯੋਗ ਸ਼੍ਰੀ ਜਸਟਿਸ ਰਾਜਨ ਗੁਪਤਾ ਜੀ ਜੋ ਜ਼ਿਲ੍ਹਾ ਪਟਿਆਲੇ ਦੇ ਐਡਮਿਨਿਸਟ੍ਰੇਟਿਵ ਜੱਜ ਅਤੇ ਜੇਲ੍ਹ ਕਮੇਟੀ ਦੇ ਚੇਅਰਮੈਨ ਹਨ ਉਹਨਾਂ ਨੇ ਜੇਲ੍ਹ ਸਟੂਡੈਂਟਸ ਨੂੰ ਇਹ ਰਿਕਮੈਂਡੇਸ਼ਨ ਕੀਤੀ ਹੈ ਕਿ ਜਿਹੜੇ ਕੈਦੀਆਂ ਨੇ ਮਾਸਕ ਬਣਾਏ ਹਨ ਉਹਨਾਂ ਨੂੰ ਜੇਲ੍ਹ ਸਟੂਡੈਂਟ ਸਰਟੀਫਿਕੇਟ ਆਫ ਐਪਰੀਸ਼ੀਏਸ਼ਨ ਜਾਰੀ ਕਰਨ ਅਤੇ ਇਸ ਦੀਆਂ ਰਿਪੋਰਟਾਂ ਸੰਬੰਧਿਤ ਅਦਾਲਤਾਂ ਨੂੰ ਜਾਂ ਸੰਬੰਧਿਤ ਐਡਮਿਨਿਸਟ੍ਰੇਟਿਵ ਅਥਾਰਟੀਜ਼ ਨੂੰ ਭੇਜਣ ਤਾਂ ਕਿ ਇਹ ਰਿਪੋਰਟਸ ਅਦਾਲਤਾਂ ਜੇ ਕੋਈ ਅੰਡਰ ਟ੍ਰਾਇਲ ਹੈ ਉਹਨੂੰ ਸਜ਼ਾ ਸੁਣਾਉਣ ਵੇਲੇ ਕੰਸੀਡਰ ਕਰ ਸਕਣ ਅਤੇ ਜਿਹੜੇ ਐਡਮਿਨਿਸਟ੍ਰੇਟਿਵ ਅਥਾਰਟੀਜ਼ ਹੈ ਉਹ ਜਦੋਂ ਉਹਨਾਂ ਦੀ ਪਰੋਲ ਵਗੈਰਾ ਗ੍ਰਾਂਟ ਕਰਨੀ ਹੈ ਉਸ ਲਈ ਉਹ ਰਿਪੋਰਟਾਂ ਨੂੰ ਕੰਸੀਡਰ ਕਰਕੇ ਉਹਨਾਂ ਨੂੰ ਫਾਇਦਾ ਦਿੱਤਾ ਜਾ ਸਕੇ ਪੂਰੇ ਪੰਜਾਬ ਭਰ ਇਹ ਪ੍ਰੋਜੈਕਟ ਸਾਡੀ ਕੋਸ਼ਿਸ਼ ਹੈ ਕਿ ਪ੍ਰੋਜੈਕਟ ਚੱਲਦਾ ਰਹੇ ਕਿਉਂਕਿ ਮਾਸਕ ਤਾਂ ਲੋਕਾਂ ਨੂੰ ਵਾਰ ਵਾਰ ਲੈਣੇ ਪੈਣੇ ਹੈ ਇੱਕ ਮਾਸਕ ਦੀ ਇੱਕ ਲਿਮਿਟਡ ਲਾਈਫ ਹੁੰਦੀ ਜਿਹੜਾ ਯੂਜ਼ੇਬਲ ਵੀ ਵਾਸ਼ੇਬਲ ਵੀ ਹੁੰਦਾ ਹੈ ਉਹ ਆਫਟਰ ਆਲ ਮਹੀਨੇ ਡੇਢ ਮਹੀਨੇ ਬਾਅਦ ਕੰਡਮ ਹੋ ਜਾਂਦਾ ਹੈ
तो गरीब बंदे लिए मास्क लाना बड़ा मुश्किल है। साड़ी कोशिश रहेगी कि असी यह प्रोजेक्ट चालू रखिए। तो जिस तरह मानयोग जज साहब ने दसाया सानू कि उपराला है कि सारे पंजाब ते हरियाणे दे विच इस तरह कैदियों इनवोल्व करके सारी जगह मास्क मंगवाए जाए ता कि गरीबों शुरुआत पटियाला तो हुई है जी, क्योंकि जस्टिस राजन गुप्ता जी पटियाला दे एडवोकेट जज साहब हैं, उन्होंने सानू मोटीवेट किया तो असी सेंट्रल पटियाला तो इस प्रोजेक्ट की स्टार्टिंग की। टोटल किन्ने मास्क असी तकरीबन 6,000 मास्क ऑलरेडी डिस्ट्रीब्यूट कर चुके हाँ, तो 3,000 मास्क होर बनने शुरू हो गए हैं, जिसल कि ग्लोबल ह्यूमन सर्विस ऑर्गेनाइजेशन पटियाला जिन्होंने मटीरियल प्रोवाइड कर दिया है।